Subscribe to our YouTube channel News DNN by clicking the bell icon. Don't forget to like, comment and share. You are watching News DNN. For latest national and international news updates, log on to newsdnntv.com. Or download our application News DNN from Google Play Store. डीएसपी करतारपुर के दफ्तर के बाहर बीएसपी कार्यकर्ताओं ने धरना प्रदर्शन किया। बीएसपी नेता बलविंदर कुमार ने कहा कि करतारपुर के गांव नाया पिंड के दो लोगों पर पुलिस ने राजनीतिक दबाव में झूठा गैंग रेप का मामला दर्ज किया है। उन्होंने कहा कि गांव में कांग्रेसी लोगों का दबदबा है और इन पीड़ितों की उनके साथ लगतबाजी है, जिस कारण बीएसपी करतारपुर के निर्देशों पर यह मामला राजनीतिक दबाव में दर्ज किया गया है। और जिस व्यक्ति जीता राम पर मामला दर्ज किया है उसकी उम्र 60 वर्ष के करीब है और उसके सभी बच्चे शादीशुदा हैं। बलविंदर ने कहा है कि उसने अधिकारियों से इस पर बात भी की थी कि पहले मामले की जाँच की जाए ताकि स्थिति स्पष्ट हो, क्योंकि यह बहुत ही गंभीर मामला दर्ज किया गया है। ये ਉਹਦੇ ਵਿੱਚ ਜਿਹੜੀਆਂ ਡੀ ਐਸ ਪੀ ਕਰਤਾਰਪੁਰ ਸੁਨਿੰਦਰਪਾਲ ਆ ਉਹਨਾਂ ਦੀ ਇੰਸਟਰਕਸ਼ਨ 'ਤੇ ਇੱਕ ਨਜਾਇਜ਼ ਗੈਂਗਰੇਪ ਦਾ ਪਰਚਾ ਦਰਜ ਹੋਇਆ ਆ ਔਰ ਇੱਥੇ ਇੱਕ ਨਵਾਂ ਪਿੰਡ ਆ ਉਹਦੇ ਵਿੱਚ ਜਿਹੜੇ ਕਾਂਗਰਸ ਦੇ ਆਗੂ ਆ ਜਿਨ੍ਹਾਂ ਨਾਲ ਜਿਹੜੇ ਪਿੰਡ ਦੇ ਦੂਜੇ ਲੋਕ ਆ ਜਿਹੜੇ ਕਿ ਕਾਂਗਰਸ ਨਾਲ ਸਹਿਮਤ ਹੈ ਨਹੀਂ ਉਹਨਾਂ ਨਾਲ ਕਾਫੀ ਲੰਬੇ ਸਮੇਂ ਤੋਂ ਰੰਜਿਸ਼ ਲੱਗਦੀ ਚੱਲਦੀ ਪਈ ਆ ਉਹ ਕਾਂਗਰਸ ਦੇ ਜਿਹੜੇ ਲੀਡਰ ਆ ਅਤੇ ਡੀ ਐਸ ਪੀ ਕਰਤਾਰਪੁਰ ਆ ਇਹਨਾਂ ਨੇ ਮਿਲੀ ਭਗਤ ਕਰਕੇ ਜਿਹੜੇ ਪਿੰਡ ਦੇ ਦੋ ਮਤਲਬ ਪਿੰਡ ਦੇ ਜਿਹੜੇ ਬੰਦੇ ਸੀਗੇ ਚੇਤ ਰਾਮ ਆ ਜਿਹੜਾ ਬਜ਼ੁਰਗ ਆ 59 ਸਾਲ ਦੀ ਏਜ ਆ ਔਰ ਉਹਨਾਂ ਦੇ ਜਿਹੜੀਆਂ ਲੜਕੀਆਂ ਵੀ ਮੈਰਿਡ ਆ ਔਰ ਮੌਜੂਦਾ ਪਿੰਡ ਦੇ ਪੰਚ ਵੀ ਹੈਗੇ ਆ ਮਤਲਬ ਉਹਨਾਂ ਦੇ ਜਿਹੜਾ ਨਜਾਇਜ਼ ਜਿਹਦਾ ਕੋਈ ਇੰਸੀਡੈਂਟ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ ਉਹਨਾਂ ਦੇ ਨਜਾਇਜ਼ ਬਿਨਾਂ ਕੋਈ ਉਹਨਾਂ ਨੂੰ ਪੱਖ ਰੱਖੇ ਦਾ ਮੌਕਾ ਦਿੱਤੇ ਬਗੈਰ ਜਿਹੜਾ ਗੈਂਗਰੇਪ ਦਾ ਝੂਠਾ ਜਿਹੜਾ ਪਰਚਾ ਜਿਹੜਾ ਦਰਜ ਕੀਤਾ ਆ ਉਹਦੇ ਵਿਰੋਧ ਦੇ ਵਿੱਚ ਜਿਹੜੀ ਉਹਦੇ ਫੈਮਿਲੀ ਮੈਂਬਰ ਇੱਥੇ ਆਏ ਆ ਔਰ ਉਹਨਾਂ ਦੇ ਪੱਖ ਦੇ ਵਿੱਚ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਇੱਥੇ ਧਰਨਾ ਦਿੱਤਾ ਹੈ। ਸਰ ਕਿੰਨੇ ਜਾਣੇ ਵਿੱਚ ਸ਼ਾਮਲ ਨੇ ਤੁਸੀਂ ਗੈਂਗਰੇਪ ਕਿਹਦੇ ਨਾਮ ਵਿੱਚ ਲਿਆ? ਸਰ ਦੋ ਬੰਦੇ ਆ। ਕੀ ਨਾਮ ਉਹਨਾਂ ਦਾ? ਉਹਦੇ ਵਿੱਚ ਇੱਕ ਚੇਤ ਰਾਮ ਆ ਤੇ ਇੱਕ ਓਮ ਪ੍ਰਕਾਸ਼ ਆ। ਕੀ ਕਾਰਵਾਈ ਇਹਨਾਂ ਨੇ ਕੀ ਕੀਤੀ ਪੁਲਿਸ ਨੇ? ਇਹਨਾਂ ਨੇ ਪੁਲਿਸ ਨੇ 376 ਡੀ ਦਾ ਜਿਹੜਾ ਮਤਲਬ ਗੈਂਗਰੇਪ ਦਾ ਪਰਚਾ ਆ ਉਹ ਇਹਨੇ ਕੀਤਾ ਹੈ ਲੇਡੀਜ਼ ਦੇ ਮਤਲਬ ਸੇਮ ਡੇ ਇਹ 31 ਤਰੀਕ ਨੂੰ ਪਰਚਾ ਦਰਜ ਹੋਇਆ ਆ ਮਤਲਬ ਸਵੇਰੇ ਹੀ ਪੁਲਿਸ ਜਿਹੜੀ ਲੇਡੀ ਆ ਉਹਨੇ ਕੰਪਲੇਂਟ ਦਿੱਤੀ ਨਾਲ ਹੀ ਡੀ ਐਸ ਪੀ ਨੇ ਸਖਸ਼ਾਂ ਦੇ ਦਿੱਤੀਆਂ SHO ਕਰਤਾਰਪੁਰ ਨੂੰ ਵੀ ਇਮੀਡੀਏਟ ਜਿਹੜਾ ਪਰਚਾ ਜਿਹੜਾ ਦਰਜ ਕੀਤਾ ਜਾਵੇ। ਅਸੀਂ ਉਦੋਂ ਵੀ ਇਹਨਾਂ ਨੇ ਉਦਣ ਸਾਨੂੰ ਜਦੋਂ ਇਹ ਬੰਦੇ ਆਏ ਆ ਜੇਤ ਰਾਮ ਹੋਣੀ ਸਾਨੂੰ ਫੋਨ ਕੀਤਾ ਕਿਉਂਕਿ ਅਸੀਂ ਜਾਣਦੇ ਹਾਂ ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਮੇਰਾ ਕੋਈ ਇਹ 'ਚ ਲੈਣਾ ਦੇਣਾ ਹੈ ਨਹੀਂ ਮੈਨੂੰ ਜ਼ਬਰਦਸਤੀ ਪਿੰਡ ਵਿੱਚ ਸਾਡੇ ਰੰਜਿਸ਼ ਚੱਲਦੀ ਕਿਉਂਕਿ ਕਾਂਗਰਸੀਆਂ ਨਾਲ ਕਾਂਗਰਸ ਆਗੂਆਂ ਨਾਲ ਬਈ ਇਸ ਕਰਕੇ ਮੈਨੂੰ ਨਜਾਇਜ਼ ਡੀ ਐਸ ਪੀ ਵੱਲੋਂ ਫਸਾਇਆ ਜਾ ਰਿਹਾ ਆ ਔਰ ਅਸੀਂ ਉਦੋਂ ਇਹਨਾਂ ਅਫਸਰਾਂ ਨੂੰ ਫੋਨ ਕੀਤਾ ਮੈਂ ਆਪ ਵੀ ਫੋਨ ਕੀਤਾ ਵੀ ਤੁਸੀਂ ਦੂਜੀ ਧਿਰ ਦਾ ਇੱਕ ਵਾਰੀ ਪੱਖ ਜਾਣੋ ਇਹਦੀ ਇਨਵੈਸਟੀਗੇਸ਼ਨ ਕਰ ਲਓ ਕਿਉਂਕਿ 376 ਬਹੁਤ ਵੱਡਾ ਮਸਲਾ ਹੁੰਦਾ ਆ ਵੀ ਇਹਦੇ ਵਿੱਚ ਨਜਾਇਜ਼ ਨਾ ਫਸਾਓ। ਇਹਨਾਂ ਨੇ ਕਿਸੇ ਦੀ ਕੁਛ ਨਹੀਂ ਸੁਣੀ ਤੇ ਉਹਨਾਂ ਤੇ ਜਿਹੜਾ ਨਜਾਇਜ਼ ਪਰਚਾ ਉਦਣ ਹੀ ਦਰਜ ਕਰ ਦਿੱਤਾ ਔਰ ਫਿਰ ਉਹ ਜਿਹੜਾ ਨਜਾਇਜ਼ ਪਰਚਾ ਕੀਤਾ ਤਾਂ ਕੀਤਾ ਹੀ ਆ ਉਹਨੂੰ ਸਾਰੇ ਮੀਡੀਆ 'ਚ ਸਰਕੂਲੇਟ ਕੀਤਾ ਮਤਲਬ ਇੱਦਾਂ ਉਹਨਾਂ ਦੀ ਰੈਪੂਟੇਸ਼ਨ ਬਿਨਾਂ ਕੋਈ ਇਨਵੈਸਟੀ ਹੁਣ ਸਾਨੂੰ ਕਹਿ ਰਹੇ ਵੀ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਵੀ ਇਹਦਾ ਮਤਲਬ ਤੁਸੀਂ ਬਿਨਾਂ ਜਦ ਇਨਵੈਸਟੀਗੇਸ਼ਨ ਹੀ ਨਹੀਂ ਹੋਈ ਪ੍ਰੋਪਰ ਤੇ ਤੁਸੀਂ ਮੀਡੀਆ 'ਚ ਕਿੱਦਾਂ ਚਲੇ ਗਏ? ਤੁਹਾਡੀ ਸਰ ਹੁਣ ਮੰਗ ਕੀ ਪੁਲਿਸ ਪ੍ਰਸ਼ਾਸਨ? ਅਸੀਂ ਇਹੀ ਆ ਵੀ ਜਿਹੜਾ ਜਿਹੜੇ ਉੱਚ ਅਫਸਰ ਆ ਅਸੀਂ ਇਹੀ ਮੰਗ ਕਰਦੇ ਹਾਂ ਵੀ ਇੱਕ ਤਾਂ ਜਿਹੜਾ ਪਰਚਾ ਆ ਇਹ ਰੱਦ ਕੀਤਾ ਜਾਵੇ। ਸੈਕਿੰਡ ਇਹ ਆ ਵੀ ਜਿਹੜੇ ਇੱਦਾਂ ਦੇ ਅਫਸਰ ਆ ਨਜਾਇਜ਼ ਲੋਕਾਂ ਦੇ ਜਿਹੜੇ ਪਰਚੇ ਦਰਜ ਕਰਦੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਦੂਜਾ ਜਿਹੜਾ ਜਿਹੜੇ ਹਾਏ ਆ ਜਿਹੜੇ ਉੱਚ ਅਧਿਕਾਰੀ ਆ ਇਹ ਇੰਸ਼ੋਰ ਕਰਾਉਣ ਸਾਨੂੰ ਕਿਉਂਕਿ ਪਹਿਲਾਂ ਵੀ ਇਹਨਾਂ ਨੇ ਨਜਾਇਜ਼ ਪਰਚੇ ਕੀਤੇ ਆ ਵੀ ਇਹ ਜਿਹੜਾ ਰੰਜਿਸ਼ਨ ਆ ਕਿਉਂਕਿ ਪੁਲਿਸ ਕੋਈ ਮਤਲਬ ਇਹ ਨਹੀਂ ਪੁਲਿਸ ਨੇ ਲਾਅ ਮੁਤਾਬਕ ਚੱਲਣਾ ਹੁੰਦਾ ਨਾ ਕਿ ਪਾਰਟੀ ਮੁਤਾਬਕ ਚੱਲਣਾ ਹੁੰਦਾ ਵੀ ਇਹ ਅਫਸਰ ਇੰਸ਼ੋਰ ਕਰਾਉਣ ਵੀ ਫਿਊਚਰ ਦੇ ਵਿੱਚ ਇਦਾਂ ਦਾ ਕੋਈ ਇੰਸੀਡੈਂਟ ਨਹੀਂ। ਜੀ ਸਰ ਨਹੀਂ ਤੁਹਾਨੂੰ ਇਨਸਾਫ ਮਿਲਦਾ ਫਿਰ ਤੁਸੀਂ ਤੁਹਾਡੇ ਦੇਖੋ ਅਸੀਂ ਲੜੀਵਾਰ ਧਰਨੇ ਪ੍ਰਦਰਸ਼ਨ ਸ਼ੁਰੂ ਕਰ ਰਹੇ ਹਾਂ ਅੱਜ ਪਹਿਲਾ ਹੈਗਾ ਅੱਗੇ ਵੀ ਇਦਾਂ ਹੀ ਫਿਰ ਕਰਾਂਗੇ ਜਦ ਤੱਕ ਇਹ ਮਸਲਾ ਸਾਡੇ ਹੱਲ ਨਹੀਂ ਹੋ ਜਾਂਦਾ। ਸਰ ਲੇਡੀਜ਼ ਦਾ ਕੀ ਨਾਮ ਉਹਦਾ ਜਿਹੜਾ? ਲੇਡੀਜ਼ ਦਾ ਮੈਨੂੰ ਪਤਾ ਨਹੀਂ ਵੈਸੇ ਕੋਈ ਵੀ ਨਹੀਂ ਆ ਪਤਾ। ਜੀ ਸਰ ਇਹ ਮਾਮਲਾ ਕੀ ਸਰ? ਇੱਕ ਲੇਡੀ ਕੁਲਵਿੰਦਰ ਕੌਰ ਵਾਈਫ ਆਫ ਜਗਦੀਸ਼ ਨਵਾਂ ਪਿੰਡ ਦੀ ਇੱਕ ਲੇਡੀ ਸੀਗੀ ਜੀ 35 ਸਾਲ ਦੇ ਕਰੀਬ ਉਹਦੀ ਉਮਰ ਲੱਗਦੀ ਹੈ ਅਤੇ ਉਹਨੇ ਆ ਕੇ SHO ਦੇ ਕੋਲ ਆਪਣੀ ਰਿਪੋਰਟ ਦਰਜ ਕਰਾਈ ਹੈ ਕਿ ਮੇਰੇ ਨਾਲ ਜਿਹੜਾ ਹੈਗਾ ਮੇਰੇ ਪਿੰਡ ਦਾ ਚੇਤ ਰਾਮ ਜਿਹੜਾ ਮੈਨੂੰ ਸਾਈਕਲ ਦੇ ਉੱਤੇ ਬਿਠਾ ਕੇ ਮੈਂ ਸਬਜ਼ੀ ਲੈਣ ਜਾ ਰਹੀ ਸੀ ਤੁਰਦੀ ਸੀਗੀ ਅਤੇ ਮੇਰੇ ਪਿੰਡ ਦਾ ਬੰਦਾ ਸੀਗਾ ਉਹਨੇ ਮੈਨੂੰ ਫੇਥ 'ਚ ਲਿਆ ਕਿ ਵੀ ਮੈਂ ਤੈਨੂੰ ਉੱਥੇ ਡਰੋਪ ਕਰ ਦਿੰਦਾ ਉਤਾਰ ਦਿੰਦਾ ਅਤੇ ਮੈਂ ਉਹਦੇ ਨਾਲ ਜਿਹੜੀ ਹੈਗੀ ਆ ਗੁੱਡ ਫੇਥ ਦੇ ਵਿੱਚ ਬੈਠਦੀ ਬੈਠ ਕੇ ਅਤੇ ਉਹ ਮੈਨੂੰ ਥੋੜ੍ਹਾ ਜਿਹਾ ਰੋਡ ਪਾਰ ਕਰਕੇ
ਤੇ ਸਾਈਕਲ ਤੇਜ਼ ਕਰਕੇ ਰੋਡ ਪਾਰ ਕਰਕੇ ਮੈਨੂੰ ਅੱਗੇ ਲਿਜਾ ਕੇ ਅਤੇ ਵਿਸ਼ਵਾਸ ਦੇ ਵਿੱਚ ਮੈਨੂੰ ਇੱਕ ਕਮਰੇ ਦੇ ਵਿੱਚ ਲੈ ਗਿਆ। ਉੱਥੇ ਆਲਰੇਡੀ ਜਿਹੜਾ ਓਮ ਪ੍ਰਕਾਸ਼ ਇਹਨਾਂ ਦੇ ਪਿੰਡ ਦਾ ਹੀ ਉੱਥੇ ਬੰਦਾ ਮੌਜੂਦ ਸੀਗਾ, ਦੋਨਾਂ ਨੇ ਫੁਰਕੁੰਡੀ ਲਗਾ ਕੇ ਫੋਰਸਬਲੀ ਮੇਰੇ ਨਾਲ ਜਿਹੜਾ ਹੈਗਾ ਰੇਪ ਕੀਤਾ ਦੋਨਾਂ ਨੇ ਵਾਰੀ ਵਾਰੀ। ਉਹਨੇ ਸਾਨੂੰ ਆਣ ਕੇ ਇਹ ਆਪਣੀ ਸਟੇਟਮੈਂਟ ਰਿਕਾਰਡ ਕੀਤੀ ਹੈ, ਜਿਹਦੇ 'ਤੇ ਅਸੀਂ FIR ਨੰਬਰ 20 31 ਤਰੀਕ ਨੂੰ ਅਸੀਂ 376 ਦੀ ਅਸੀਂ ਦਰਜ ਕਰਕੇ ਇਮੀਜੀਏਟਲੀ ਜਿਹੜਾ ਹੈਗਾ ਅਸੀਂ ਉਹਦਾ ਮੁੜ ਕੇ ਮੈਡੀਕਲ ਕਰਵਾ ਕੇ ਬਾਕੀ ਤਫਤੀਸ਼ ਜਿਹੜੀ ਹੈਗੀ ਆ ਉਹ ਸਾਡੇ ਕੋਲ ਜਾਰੀ ਹੈਗੀ ਆ, ਸੱਚੋ ਤਫਤੀਸ਼ ਉਹਦੀ ਕਰ ਰਹੇ ਹਾਂ। ਸਾਡੀ ਲੇਡੀ ਜਿਹੜੀ ਹੈਗੀ ਸਬ ਇੰਸਪੈਕਟਰ ਸੀਮਾ ਰਾਣੀ ਉਹ ਤਫਤੀਸ਼ੀ ਅਫਸਰ ਹੈਗੀ ਹੈ, SHO ਦੀ ਨਿਗਰਾਨੀ ਦੇ ਹੇਠ ਇਹਦੀ ਤਫਤੀਸ਼ ਹੋ ਰਹੀ ਹੈ। ਇਹ ਮਸਲਾ ਹੈ ਜੀ। ਜੀ ਧੰਨਵਾਦ।